तेने मुंह से मारे कि नहीं तेने ओए ओए आज मैं बड़ा बड़ा काम करके आया। केड़ा बड़ा? गटर काट के आया। ओए 8 फुट बंदा सी उन्हें चांड मारी है घूमदा रहे है। हैं? हाँ। इधर भी? हाँ। सारा दिन सुता नहीं रहा तू? मैं? तो अनु वेक्या सुता नू? मैं ते बिल्कुल नहीं वेक्या, पाया भी नहीं वेक्या सुती। अच्छा बेटा, ये ख्वाब तू वैसे कदो वेक ले? ख्वाब नहीं वेक्या, ए हकीकत है हकीकत। हमारे पागला जीवन की तेरी तबीयत है, मसान तू 8 फुट के बंदे से गिटिया थी करते आया हूँ। बकवास ना कर, बकवास ना कर, कैसी तेरी बेई जलेबी वर्गी तबीयत है। 8 फुट के बंदे नु चांड मार के घुमा के रखता है। मैं नु जस्ता रहा नहीं, मैं नु नहीं समझ आ रही मैं किथे हां। किथे मैं तू मंजी के मैं तू होर किथे ना तू भाई दे के चढ़ी ओ बार वे ए भी कितरा खाब ते नहीं कौन है पई एक में मेरे रंगी हकीकत होएगी हकीकत हकीकत आहो कौन है पई ये क्यों दरवाजा खटकाई जाने पाई है एक ही बहुली चौकी आया पई खैर है ਭਾਈ ਜਾਨ ਮੈਂ ਤੁਹਾਨੂੰ ਪੁੱਛ ਰਿਹਾ ਮੈਂ ਕੋਈ ਦੀਵਾਰਾਂ ਨਾਲ ਗੱਲ ਨਹੀਂ ਕਰ ਰਿਹਾ ਕੰਧਾਂ ਨਾਲ ਤੇ ਦਰਵਾਜ਼ੇ ਨਾਲ ਗੱਲ ਨਹੀਂ ਕਰ ਰਿਹਾ ਕਿਵੇਂ ਭੌਲੀਆਂ ਚੁੱਕ ਕੇ ਤੁਰੇ ਫਿਰਦੇ ਹੋ ਜਨਾਬ ਭਾਈ ਜਾਨ ਮੇਰੀ ਗੱਲ ਸੁਣ ਆਪਾਂ ਆਇਆ ਦਿਹਾੜੀ ਲਾਉਣ ਸਦਕੇ ਜਾਵਾਂ ਤੇਰੇ ਸਦਕੇ ਜਾਵਾਂ ਤੈਨੂੰ ਮੈਂ ਫੋਨ ਕੀਤਾ ਤੇਰੇ ਮੈਂ ਘਰ ਬੰਦਾ ਕਲਾਇਆ ਭਾਈ ਜਾਨ ਗੱਲ ਸੁਣ ਮੇਰੀ ਇਹ ਗੋਡੀ ਅੱਛਾ ਕਰਨੇ ਆ ਦਿਹਾੜੀ ਲੈਨੇ ਆ ਪਾਬੰਦੀ ਹੋਈ ਏ ਕਿ ਜਰਾ ਬਾਹਰ ਨਹੀਂ ਜਾਣਾ ਸਖਤੀ ਹੈਗੀ ਠੀਕ ਹੈ ਇਸ ਵਾਸਤੇ ਘਰਾਂ ਨੂੰ ਵੜਿਆ ਕਿ ਤੁਸੀਂ ਗੋਡੀ ਕਰਵਾ ਲਓ ਗੋਡੀ ਮੇਰੇ ਸਿਰ ਦੀ ਕਰ ਦਿਓ ਇੱਥੇ ਤੇ ਫਰਸ਼ ਲੱਗੇ ਫਰਸ਼ ਨਹੀਂ ਲੱਗਿਆ ਫਿਰ ਇੱਥੇ ਕਰਨਾ ਹੀ ਸ਼ੁਰੂ ਕਰਦਾ ਘੰਟੇ ਦਾ ਲਵਾਂਗਾ 100 ਰੁਪਈਆ ਆ ਭਾਈ ਤੇਰਾ ਦਿਮਾਗ ਖਰਾਬ ਹੋ ਗਿਆ ਕੈਸੀ ਤੇਰੀ ਛਿੱਲੇ ਆਲੂ ਵਰਗੀ ਤਬੀਅਤ ਹੈ ਅੱਛਾ ਆਹੋ ਠੀਕ ਹੋ ਗਿਆ ਮੂੰਹ ਚੁੱਕ ਕੇ ਆ ਗਿਆ ਮੈਂ ਇੱਥੇ ਕਿੰਨੀ ਕਰਾਵਾਂ ਜੇ ਗੋਡੀ ਅੱਛਾ ਤਲੂਰ ਦੀ ਕਰ ਦਿਓ ਗੋਡੀ ਫਿਰ ਅੱਛਾ ਇੱਕ ਗੱਲ ਦੱਸ ਕਿਹੜੀ ਗੱਲ ਕਾਹਦ ਤੇ ਕਦੀ ਬਗੈਰਤ ਲਿਖਿਆ ਹੋਇਆ ਵੇਖਿਆ ਆਹੋ ਬਿਲਕੁਲ ਵੇਖਿਆ ਵੈਰੀ ਗੁੱਡ ਉਸ ਤਰ੍ਹਾਂ ਤੇਰੀ ਤਬੀਅਤ ਹੈ ਓ ਭਾਈ ਓਏ ਬੱਸ ਦੇ ਵਿੱਚ ਕਦੀ ਕੰਜਰ ਬੈਠਾ ਵੇਖਿਆ ਬਿਲਕੁਲ ਵੇਖਿਆ ਵੇਖਿਆ ਉਸ ਤਰ੍ਹਾਂ ਤੇਰੀ ਤਬੀਅਤ ਹੈ ਉਮੀਦ ਕਰ ਯਾਰ ਤੂੰ ਦਿਮਾਗ ਨਾ ਖਰਾਬ ਕਰ ਮੇਰਾ ਤੂੰ ਇੱਕ ਮੇਰੇ ਘਰ ਆਇਆ ਖਲੋਤਾ ਉਸ ਤੋਂ ਬਗੈਰ ਤੇ ਕੰਜਰ ਮੈਨੂੰ ਕਹੀ ਜਾਂਦੇ ਚਵਲ ਜਿਆ ਨਾ ਹੋਵੇ ਕਦੀ 50 ਮਾਣ ਖੋਤੇ ਨੇ ਵਜ਼ਨ ਚੱਕਿਆ ਹੋਵੇ ਜ਼ੋਰ ਲਾ ਕੇ ਜਾਂਦਾ ਹੋਵੇ ਕਦੀ ਵੇਖੀ ਆਹੋ ਵੇਖੇ ਉਹਦਾ ਮੂੰਹ ਇੰਜ ਹੁੰਦਾ ਹੈ ਈ ਹੈ ਐਂ ਤੇਰੀ ਤਬੀਅਤ ਹੈ ਓ ਭਾਈ ਤਬੀਅਤ ਬਾਰ ਬਾਰ ਮੈਨੂੰ ਨਸ ਨਾ ਸਮਝ ਲੱਗਦੀ ਪਈ ਚਵਲ ਜਿਆ ਨਾ ਹੋਵੇ ਤੇ ਮੈਂ ਖਿਸਕਾਸ ਕਰਨਾ ਵੀ ਬੰਦਾ ਬਣ ਜਾਵੇ ਖਿਸਕਾਸ ਨਹੀਂ ਹੁੰਦਾ ਹਾਂ ਮੈਂ ਅਹਿਸਾਸ ਕਰਨਾ ਅੱਛਾ ਆਹੋ ਓ ਭਾਈ ਦਿਹਾੜੀ ਲਾਣੀ ਹੈ ਯਾਰ ਫਰਸ਼ ਪੱਟੂਏ ਪਰਸੋਂ ਬਣਵਾਇਆ ਫਰਸ਼ ਤੇਰਾ ਦਿਮਾਗ ਖਰਾਬ ਹੋ ਗਿਆ ਕੀ ਸ਼ੋਰ ਪਾਇਆ ਤੂੰ ਸ਼ੋਰ ਛੋਂਡੀ ਨਹੀਂ ਪਈ ਹੈ ਗੋਡੀ ਕਰਨਾ ਚਾਹੁੰਦਾ ਇੱਥੇ ਫਰਸ਼ ਦੀ ਹੈ ਇੱਕ ਮਿੰਟ ਮੈਂ ਆ ਰਹੀ ਅੱਛਾ ਅੱਛਾ ਉਹਦੇ ਨਾਲ ਗੱਲ ਕਰਨੀ ਕੀ ਮਸਲਾ ਹੈ ਤੁਸੀਂ ਦਹੋ ਓ ਭਾਈ ਤੂੰ ਓ ਹਲੋ ਕੀ ਹੈ ਕੌਣ ਹੈ ਤੂੰ ਕੀ ਇੱਕ ਮੈਂ ਹਾਂ ਇੱਕ ਬਹੋਲਾ ਗੋਡੀ ਅੱਛਾ ਗੋਡੀ ਇੱਥੇ ਤੈਨੂੰ ਕੀ ਖੇਤ ਦੇਖ ਰਹੇ ਨੇ ਉੱਛੋ ਹੈ ਇੱਥੇ ਸਬਜ਼ੀਆਂ ਲੱਗੀਆਂ ਨੇ ਇਹ ਕਦੀ ਗਰਮੀਆਂ ਦੇ ਵਿੱਚ ਅੰਬ ਚੂਪਿਆ ਅੰਬ ਹਾਂ ਅੰਬ ਖੱਟੇ ਮਿੱਠੇ ਹੁੰਦੇ ਹੈ ਉਹ ਚੂਸ ਕੇ ਬੰਦਾ ਸੁੱਟਦਾ ਉਸ ਤਰ੍ਹਾਂ ਤਮੀ ਹੈ ਤੁਹਾਡੀ ਉਹ ਭਈ ਇਹ ਗੱਲ ਸੁਣ ਇਹ ਜੁਗਤਾ ਮੇਰੇ ਤੇ ਨਹੀਂ ਲੱਗਦੀ ਨਹੀਂ ਲੱਗ ਮੈਂ ਲਾਂਦਾ ਹੀ ਨਹੀਂ ਜੀ ਗਲਤੀ ਹੋ ਗਈ ਦਿਹਾੜੀ ਦੀ ਆ ਦਿਹਾੜੀ ਆਈ ਓਏ ਹਾਂਜੀ ਹਾਂਜੀ ਫਰਸ਼ ਲੱਗਿਆ ਕਿ ਮੇਰੀ ਇੱਕ ਇੱਟ ਪੱਟੀ ਗਈ ਨਾ ਠੀਕ ਹੈ ਨਾ ਇੱਟ ਨਹੀਂ ਪੱਟਣੀ ਇੱਕ ਇੱਟ ਪੱਟੀ ਗਈ ਨਾ ਤੇਰੇ ਕੋ ਮੈਂ ਪੂਰੇ ਫਰਸ਼ ਦੇ ਪੈਸੇ ਲੈਣੇ ਨੇ ਇੱਕ ਇੱਟ ਤੇ ਦੂਰ ਦੀ ਗੱਲ ਹੈ ਜ਼ਿਹਨ ਚ ਰੱਖੀ ਮਜ਼ਦੂਰ ਬੰਦਾ ਦਿਹਾੜੀ ਲਾ ਤੂੰ ਇੱਕ ਦਿਹਾੜੀ ਲਾਣ ਆਇਆ ਤੂੰ 10 ਦਿਹਾੜੀਆਂ ਤੇ ਮੈਨੂੰ ਦੇਖ ਜਾਏਗਾ ਭਾਈ ਇਹ ਚੁੱਕ ਇਹ ਮੈਨੂੰ ਵੀ ਬਾਹਾਂ ਕੁੰਜਣੀ ਆਉਂਦੀਆਂ ਨੇ ਅੱਛਾ ਕੁੰਜਣੀ ਆਉਂਦੀਆਂ ਤੇ ਮੈਨੂੰ ਵੀ ਓਏ ਤੁਹਾਡਾ ਬੂਹੇ 'ਚ ਹੱਥ ਆ ਜਾਂਦਾ ਆਹੋ ਬੂਹੇ 'ਚ ਹੱਥ ਆ ਜਾਂਦਾ ਅਜਾ ਕਰਾਓਗੇ ਕਰਾਓ ਚੱਲ ਇਹ ਚੁੱਕ ਲੈ ਆ ਇਹ ਖਮੈਲਾ ਨਹੀਂ ਮੇਰੀ ਇਹਦਾ ਮੂੰਹ ਤੂੰ ਆ ਉਹ ਭਾਈ ਮੇਰਾ ਮੂੰਹ ਤੋਤਾ ਸੁਬਾ ਇਹ ਉੱਠ ਕੇ ਤੋਤਾ ਇਹਨੂੰ ਲੈ ਜਾ ਜਾ ਕਰਾਓ ਅੱਗੇ ਨਾ ਵੱਧ ਅੱਗੇ ਨਾ ਵੱਧ ਡਿਫਰੈਂਸ ਰੱਖਣਾ ਥੋੜਾ ਥੋੜਾ ਪਿੱਛੇ ਲਗਾਓ ਫਿਟ ਰੈਸ ਕੀ ਹੁੰਦਾ ਡਿਫਰੈਂਸ ਡਿਫਰੈਂਸ ਕਿਹੜਾ
ਦੂਰ ਰਹਿ ਤੈਨੂੰ ਪਤਾ ਨਹੀਂ ਹਾਲਾਤ ਖਰਾਬ ਹਾਲਾਤ ਖਰਾਬ ਨੇ ਦੂਰ ਤੋਂ ਬਾਹਰ ਨਿਕਲ ਤੋ ਕਹਾਣੀ ਨਰੂ ਰੋ ਕੇ ਥੁਕਾ ਗੋਡਿਆਂ ਦਾ ਪਾਣੀ ਗੋਡਿਆਂ ਦਾ ਪਾਣੀ ਕੀ ਦਿਹਾੜੀ ਮਸਾ ਫਰਸ਼ ਲਵਾਇਆ ਪੱਠੇ ਤੇ ਮਜ਼ਦੂਰ ਪਟਾ ਲੋ ਹੁਣ ਚੁੱਲੇ ਪਟਾ ਲੋ ਜਦੋਂ ਚੁੱਲਿਆਂ ਤੇ ਪੱਕਣੀ ਕੋਈ ਸ਼ੈ ਨੀ ਪੱਟਣੀ ਪੱਟਣ ਦਿੱਤੀ ਨਾ ਪੂਰਾ ਫਰਸ਼ ਮੈਂ ਨਵਾਂ ਲਵਾਉਣਾ ਈ ਪਹਿਲੇ ਵੀ ਮੇਰਾ ਇਰਾਦਾ ਸੀ ਇਹ ਪਟਾ ਕੈਸੀ ਤੇਰੀ ਗਲੀ ਫੁੱਟ ਵਰਗੀ ਤਬੀਅਤ ਤੇਰੇ ਕੋਲ 2.5% ਵੀ ਤੇਰੀ ਤਮੀਜ਼ ਕੋਈ ਨੀ ਕਦੀ ਮਤੀਰਾ ਕੰਚ ਵਾਲਿਆ ਵੇਖ ਲਿਆ ਬਿਲਕੁਲ ਵੇਖੇ ਉਸ ਤਰ੍ਹਾਂ ਤਬੀਅਤ ਨਹੀਂ ਉਹ ਕੀ ਹੈ ਤੈਨੂੰ ਤੂੰ ਇੱਕ ਘਰ ਆਇਆ ਉਹ ਤੋਂ ਜੁਗਤਾ ਸੁੱਟੀ ਜਾਂਦਾ ਵਾਪਸ ਮੂੰਹ ਮੇਰੇ ਤੇ ਗੱਲ ਨਹੀਂ ਕਰਨੀ ਗੋਡੀ ਮੇਰਾ ਪਿਓ ਨਹੀਂ ਕਰਨੀ ਜ਼ਹਿਰ ਚੱਲੇਗੀ ਹਾਂ ਪਿਆਓ ਇਹਨੂੰ ਤੈਨੂੰ ਅੱਛਾ ਅੱਛਾ ਮੈਂ ਕਹਿੰਦਾ ਪਿਆਓ ਵਿੱਚ ਕਚਰਾ ਖਤਮ ਨਹੀਂ ਤੂੰ ਦੁੱਧ ਪੱਤੀ ਕਿਹਾ ਸੀ ਨਾ ਤੇ ਮੈਂ ਇਸ ਵਜ੍ਹਾ ਤੋਂ ਕਹਿ ਰਹੀ ਜ਼ਹਿਰ ਚੱਲੇਗੀ ਆਹੋ ਦੋ ਘੋਟੇ ਨੂੰ ਪਿਆ ਦੇ ਕੀ ਮਗਰ ਹੋ ਰਹਿ ਜਾ ਪਿਆਰ ਤੁਮੇ ਕਰਤੇ ਹੈ ਆਜ ਮੈਂ ਮਾਲੂਮ ਹੋ 2 ਰੁਪਏ ਗਲਾਸ 2 ਰੁਪਏ ਗਲਾਸ ਠੰਡਾ ਗਲਾਸ ਜੂਸ ਦਾ ਗਲਾਸ ਇਹ ਤੇ ਬਰਸਾਂ ਦੀ ਦਿਹਾੜੀ ਲਾਂਦਾ ਪਾਗਲ ਨਿਕਲ ਜਾ ਮੇਰੇ ਵਿਹੜੇ ਤੂੰ ਨਿਕਲ ਜਾ ਮੈਂ ਹੋਰ ਜੇ ਸਮਝਦਾਰ ਹੁੰਦਾ ਤਾਂ ਬਿਨਾਂ ਪੁੱਛੇ ਸਾਡੇ ਵਿਹੜੇ ਚ ਨੀ ਵੜਨਾ ਤੇਰੀ ਇੱਕ ਤੇ ਇੱਕ ਰੱਖ ਕੇ ਪਾਸੇ ਬੰਨ ਕੇ ਪਰਾਂ ਰੱਖਦੀ ਹਾਂ ਇੱਕ ਤੇ ਇੱਕ ਜ਼ਰੂਰੀ ਰੱਖਣੀ ਇਹ ਦੋ ਤੇ ਇੱਕ ਰੱਖਦੀ ਸਾਡੇ ਪਿੰਡ ਦੇ ਕੁੱਤੇ ਆ ਗਏ ਨੇ ਚਲਾ ਯਾਰ ਇੱਕ ਮਿੰਟ ਉਹਨੂੰ ਬੁਲਾਉਂਦੇ ਆ ਉਹਨੇ 8 ਹੋਰ ਦਾ ਬੰਦੇ ਨੂੰ ਗੁਮਾਹ ਗੁਮਾ ਕੇ ਮਾਰਿਆ ਆ ਜਾ ਜਲਦੀ ਨਾਲ ਆ ਜਾ ਕਮੀਨੇ ਦੀ ਬਾਤ ਕਰ ਦੇ ਤੂੰ ਆਪਣੀ ਜੁੱਤੀ ਪਛਾਣ ਦੇ ਸਾਹਮਣੇ ਖਲੋਤੀ ਸਾਹਮਣੇ ਇਵੇਂ ਥੱਪੜ ਨੀ ਇਹਨੇ ਮਾਰਨਾ ਇੱਕ ਮਿੰਟ ਮੇਰੇ ਚੂਨੂ ਚੂਨੂ ਮੇ ਲੱਗਾ ਕਮਲ ਦੁੱਧੂ ਪੀ ਜੇ ਵਿੱਚ ਮੈਂ ਕਿਤੇ ਕਿ ਮਾਰ ਹੋ ਥੱਪੜ ਮਾਰ ਉਲਟਾ ਮੈਨੂੰ ਮਰਾ ਛੱਡੇ ਨਹੀਂ ਥੱਪੜ ਮਾਰ ਇੱਧਰ ਹੈ ਤੂੰ ਕਿਹਾ ਸੀ ਮੈਂ 8 ਫੁੱਟ ਦੇ ਬੰਦੇ ਨੂੰ ਥੱਪੜ ਮਾਰ ਕੇ ਘੁਮਾ ਕੇ ਰੱਖਦਾ ਮਾਰ ਥੱਪੜ ਇਹਨੂੰ ਓਏ ਇਹ 8 ਫੁੱਟ ਦਾ ਹੋਰ ਦੱਸ ਉਹ ਕਹਿੰਦੇ 8 ਫੁੱਟ ਦਾ ਬੰਦਾ ਲਿਆਓ ਫਿਰ ਚੰਡ ਮਾਰਾਂਗਾ ਕਮ ਅਸ ਕਮ 6 ਫੁੱਟ ਦਾ ਤਾਂ ਹੋਣਾ ਹੀ ਹੈ ਨਾ ਇਹਨੂੰ ਹੈਕ ਵੀ ਲੱਗੀ ਨਾ ਇਹਨੇ ਲੱਭਣਾ ਹੀ ਨਹੀਂ ਮਾਰਨਾ ਇਹਨੂੰ
ਸਹੀ ਹੈ ਇਤਨਾ ਨਾ ਇਸ ਤਰ੍ਹਾਂ ਸੰਦਾ ਤਰ੍ਹਾਂ ਨਹੀਂ ਤਰ੍ਹਾਂ ਨਹੀਂ ਖਾਣਾ ਇਸ ਬਹੁਤ ਨੇ ਸਾਨੂੰ ਤੰਗ ਕਰ ਲਿਆ ਮਾਰ ਤਾਂ ਪੜੀ ਜਾ ਦੇ ਇੱਕ ਮਿੰਟ ਗੱਲ ਸੁਣ ਸਹੀ ਦੱਸੇ ਕਿਸੇ ਨਾ ਗੱਲ ਜ਼ਿਕਰ ਕਿਸੇ ਨਾ ਕਰੀ ਕੀ ਕਿਹਾ ਮੈਂ ਤੈਨੂੰ ਇੰਜ ਲੱਗਦਾ ਜਿਵੇਂ ਕੁਛ ਵੀ ਨਹੀਂ ਕਿਹਾ ਗੱਲ ਕਿਉਂ ਕਰਨੀ ਆ ਆਪਾਂ ਤੇ ਗੱਲ ਓਏ ਅਦਰ ਥੱਪੜ ਮਾਰ ਇਹ ਕੀ ਗੱਲਾਂ ਕਰ ਰਿਹਾ ਥੱਪੜ ਮਾਰ ਚੱਲ ਕੀ ਕਹਿ ਰਹੇ ਹੋ ਜੀ ਆਪਣੇ ਖਿਲਾਫ ਤੇ ਨਹੀਂ ਗੱਲਾਂ ਕਰ ਰਹੇ ਨਾ ਲਿਹਾਜ਼ਦੇ ਹੀ ਪੈਣ ਤਾਂ ਮੈਂ ਉਹਦੇ ਨਾਲ ਰਲੇ ਆਇਆ ਮੈਨੂੰ ਲੱਗਦਾ ਓਏ ਜਾ ਬਸ ਮੈਨੂੰ ਪੈ ਗਿਆ ਸਾਈ ਨੂੰ ਪੈ ਗਿਆ ਕੁੱਤਿਆ ਉਹਨੂੰ ਕਿਹਾ ਨਾ ਥੱਪੜ ਮਾਰ ਉਹਨੂੰ ਸ਼ੌਰ ਕੋਈ ਨਹੀਂ ਤੇਰੀ ਥੱਪੜ ਮਾਰ ਚੱਲ ਓ ਖਾਦਾ ਹਰਾਮ ਕਰ ਰਿਹਾ ਤੂੰ ਤੇਰੀ ਅਕਲ ਕਿੱਥੇ ਗਈ ਇਧਰ ਆ ਤੈਨੂੰ ਅਸੀਂ ਕਿਸ ਵਾਸਤੇ ਰੱਖਿਆ ਸੀ ਇਹਨੂੰ ਕੀ ਕਿਹਾ ਤੂੰ ਇਸ ਵਾਸਤੇ ਰੱਖਿਆ ਸੀ ਕੀ ਕਿਹਾ ਤੂੰ ਇਹਨੂੰ ਥੱਪੜ ਮਾਰ ਚੱਲ ਮਾਰ ਬਈ ਓਏ ਇੱਧਰ ਨਹੀਂ ਮਾਰ ਖਾ ਪੰਨਾ ਹੋ ਗਏ ਉਧਰ ਮਰ ਇੱਧਰ ਮਰ ਉਧਰ ਕਿ ਉਹਨੂੰ ਪੁੱਛ ਕੀ ਕਿਹਾ ਕੀ ਕਿਹਾ ਥੱਪੜ ਮਾਰ ਤੂੰ ਸਾਡੀ ਨੱਕ ਵਢਵਾਈ ਹੈ ਇੱਥੇ ਨੱਕ ਵਢਵਾਈ ਹੈ ਤੂੰ ਤੇਰੇ ਨੱਕ ਹੈ ਕਿੱਥੇ ਇਹ ਟੂਟੀ ਲੱਗੀ ਹੈ ਨੱਕ ਹੋਰ ਕੀ ਹੈ ਮੈਂ ਤਾਂ ਨਹੀਂ ਨੱਕ ਲੱਗ ਤੇਰੇ ਨੱਕ ਹੀ ਨਹੀਂ ਹੈ ਤਵੀਜ਼ ਕਰ